कप्तान साहब तो 4.5 साल राज कर गए, गुटका चुक के सोहा खा गए, हूँ उन्होंने भारतीय जनता पार्टी नाल जफियां पा लिया ने। ये पता लग रहा भी किहोजा न्याय दवाना चाहते थे वो, उन्होंने अंदर की सी आने वाले समय च 2022 विच कोई भी सरकार आऊगी पंजाब च तो इस मसले को गंभीरता नाल लेगी और जो बेअदबियां हुई ने उस पर इंसाफ मिलेगा। कांग्रेस की गल करिए पिछले 4-5 साल राज कर लिया उन्होंने, कुछ नहीं किया। अकाली दल के समय से बेअदबी हुई, उन्होंने कुछ नतीजा नहीं कढ के दिता। तीजी पार्टी रह गई आम आदमी पार्टी, वो गल्लां कर रहे हैं लेकिन उन्होंने भी जो क्रिमिनल चेहरा सामने नजर आ रहा। हूँ जो कुछ वापरिया वो तो सिख भावनावां ने, वो तो गुरु ग्रंथ साहब की बेअदबी कोई सिख बर्दाश्त कर नहीं सकता। जिसके सामने देख रहे कि गुरु ग्रंथ साहब की बेअदबी करने की कोशिश हो रही है, तो सिख भावनावां का भड़क जाना कुदरती है, सुभाविक है बिल्कुल। और ये रुकनगी ही सादी जदों यो जे सारे सामने आएगा भी सिख बर्दाश्त करने तो बाहर हो गए हैं। सिखां नूं पता लग गया कि सानूं अदालतां कोलों न्याय नहीं मिलना, पुलिस कोलों न्याय नहीं मिलना, सरकारां कोलों न्याय नहीं मिलना, तो फिर अपने न्याय आप करने पैने ने, तो फिर यही नतीजा होना जी। पोलीटिकल वो पिछले भी गेम जी बेशक जी है वो होएगी जरूर, वो कोई शक नहीं। खालसा जी लगता है उस व्यक्ति पकड़ के रखते तो पता लग जाता किसी के कहने की उन्हें जो किसी के कहने उत्थे आया जे वह जीता हों। देखो ये गल् सारिया ठीक ने, पर जिस वेले सिख भावनावान भड़किया हो उस वे गल् नहीं साम सोचिया जा। उस वे सब तो वही जी गल है जिसलिए पता है कि बाद न्याय नहीं मिलता कुछ किसी लिए रखा जाता, न्याय तो फिर नहीं मिलना। फिर कि जिसलिए पुलिस के हवाले कर देंगे तो की यकीन की गल थी कि पुलिस ने जोड़ा सच दस देना कि कौन सी कितों आया और कोई न्याय मिलना सी। जिस वेले यह हौसला सी कि असी जो मर्जी कर लीए 4 दिन जो जेल कट लेंगे तो वो बाद छुट जाएंगे, तो बेअदबियां बढ़ रही थी। जिस वे उन्होंने पता लग गया मनसोधा लगना शुरू हो गया तो वह सुभाविक फर्क पाएगा। ये शख्स यूपी तो सी, यही खबर मिल रही है कि यूपी तो सी, पर यह तो हूँ सारी पूर्ण पड़ताल तो पता लगेगा क्योंकि वो कोई आइडेंटिफिकेशन का कार्ड तो मिले नहीं, जिस आइडेंटिफिकेशन हो सके कोई यही चीज़ मिली नहीं। उम्मीद की जा सकती है इस उपर सही जांच हो के सही नतीजा निकलूगा? असी तो आस ही कर सकते हैं जी, लेकिन जिमें एजेंसियां भी बेईमान ने तो उन्हें पिछे बैठिया सरकारां भी बेईमान ने, उहदे बारे कोई गरंटी नहीं की जा सकती। जिहड़े सौ खा के आए सन उन्होंने तकरीबन 4.5 साल से राज किया ही है ना, 4.5 साल की लभ के दिता उन्होंने या उन्होंने एजेंसिया ने, फिर जिहड़ियां उन्होंने SIT बनाईया या होर इनवेस्टिगेशन एजेंसी बनाईया उन्हां दी कि रिपोर्ट है जी उन्होंने जारी की। मामले बढ़ते जा रहे हैं जी, कभी किसी सरकार ने भी न्याय नहीं दिता। पिछले आप जिन्हें भी केस देख लीए किसी के बीच भी किसी को कोई सजा नहीं मिली, ये लोगों के हौसले बढ़ते हैं, वो अपनी सियासी हितों वास्ते बेअदबियां कराने की कोशिश करते हैं। और जोड़े भी अंदर सेवादार सन, टास्क फोर्स भी मैं समझना बल्कि बाहर होनी है, जोड़े अंदर सेवादार सन उन्होंने भी पूरी हिम्मत दिखाई, उन्होंने फटाफट उन्होंने काबू कर लिया, गुरु ग्रंथ की बेअदबी हो नहीं दी। तो साढ़े नाल मौजूद ने रजिंदर सिंह खालसा जी। खालसा जी वाहे खालसा वाहे की फतेह। वाहिगुरु जी का खालसा वाहिगुरु जी की फतेह। खालसा जी अज जिस एक नाल घटना वापरी है दरबार साहब दे विच, इस तो पहला सन 2016 तो बाद 400 दे आसपास बेअदबियां हुई ने, अज जो है टास्क फोर्स ने पकड़ लिया सी जो शख्स उत्थे गया सी, क्यों मामले वधे जा रहे ने खास करके चोणां दे नेड़े इसे तरह के मामले पहला भी हो चुके ने बेअदबी लैके, ये क्यों मामले वधे जा रहे ने? मामले वधे जा रहे ने जी, कदी किसी सरकार ने भी न्याय नहीं दिता। पिछले आप जिन्हें भी केस देख लीए किसी के बीच भी किसी कोई सजा नहीं मिली, ये लोगों के हौसले वधे ने, वो अपनी सियासी हितों वास्ते बेअदबियां कराने की कोशिश करते ने, तो उस एक अज रूप सानू वेखण नू मिलिया। और इतनी वड्डी जुरत कि दरबार साहब के अंदर जिथे पता भी संगत किन्नी हुंदी है, टास्क फोर्स किन्नी है, उत्थे जंगला टप के जिवें अंदर जाके उन्हें किरपान चुक ली अगों गुरु ग्रंथ साहब के जो रुमाले सजाए हुए थे उन्होंने उत्ते उन्हें पैर रखिया। ये तो मैं टास्क फोर्स के वीरां की तारीफ करांगा और जिहड़े भी अंदर सेवादार सन
ਟਾਸਕ ਫੋਰਸ ਵੀ ਮੈਂ ਸਮਝਦਾ ਬਲਕਿ ਬਾਹਰ ਹੋਣੀ ਹੈ, ਜਿਹੜੇ ਅੰਦਰ ਸੇਵਾਦਾਰ ਸਨ ਉਹਨਾਂ ਨੇ ਵੀ ਪੂਰੀ ਹਿੰਮਤ ਦਿਖਾਈ, ਉਹਨਾਂ ਨੇ ਫਟਾਫਟ ਉਹਨੂੰ ਕਾਬੂ ਕਰ ਲਿਆ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਣ ਨਹੀਂ ਦਿੱਤੀ। ਲੇਕਿਨ ਮੈਂ ਸਮਝਦਾ ਹੁਣ ਉਹਦੇ ਨਾਲ ਜੋ ਕੁਝ ਵਾਪਰਿਆ ਉਹ ਤਾਂ ਸਿੱਖ ਭਾਵਨਾਵਾਂ ਨੇ, ਉਹ ਤਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੋਈ ਸਿੱਖ ਬਰਦਾਸ਼ਤ ਕਰ ਨਹੀਂ ਸਕਦਾ। ਜਿਸ ਵੇਲੇ ਸਾਹਮਣੇ ਦੇਖ ਰਹੇ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਤੇ ਸਿੱਖ ਭਾਵਨਾਵਾਂ ਦਾ ਭੜਕ ਜਾਣਾ ਕੁਦਰਤੀ ਹੈ, ਸੁਭਾਵਿਕ ਹੈ ਬਿਲਕੁਲ। ਖਾਲਸਾ ਜੀ, ਹਾਂਜੀ ਖਾਲਸਾ ਜੀ, ਤੁਸੀਂ ਆਪਣੀ ਗੱਲ ਰੱਖੋ ਜੀ। ਉਹ ਸੁਭਾਵਿਕ ਹੈ ਬਿਲਕੁਲ, ਤੇ ਜੋ ਕੁਝ ਹੋਇਆ ਉਹ ਹੋਣਾ ਹੀ ਸੀ। ਉਹ ਜੇ ਇੰਨੇ ਬੰਦੇ ਜਿਹੜੇ ਨੇ ਉਹ ਦੋ ਦੋ ਥੱਪੜ ਮਾਰਨ ਤੇ ਬੰਦਾ ਮਰ ਜਾਂਦਾ, ਇਹ ਤਾਂ ਫਿਰ ਕੋਈ ਅਣਹੋਣੀ ਨਹੀਂ ਹੈ, ਇਹ ਹੋਣਾ ਹੀ ਸੀ। ਔਰ ਇਹ ਰੁਕਣਗੀਆਂ ਹੀ ਤਦ ਹੀ ਜਦੋਂ ਇਹੋ ਜਿਹੇ ਸਾਰਿਆਂ ਸਾਹਮਣੇ ਆਏਗਾ ਵੀ ਸਿੱਖ ਬਰਦਾਸ਼ਤ ਕਰਨ ਤੋਂ ਬਾਹਰ ਹੋ ਗਏ ਨੇ, ਸਿੱਖਾਂ ਨੂੰ ਪਤਾ ਲੱਗ ਗਿਆ ਕਿ ਸਾਨੂੰ ਅਦਾਲਤਾਂ ਕੋਲੋਂ ਨਿਆਂ ਨਹੀਂ ਮਿਲਣਾ, ਪੁਲਿਸ ਕੋਲੋਂ ਨਿਆਂ ਨਹੀਂ ਮਿਲਣਾ, ਸਰਕਾਰਾਂ ਕੋਲੋਂ ਨਿਆਂ ਨਹੀਂ ਮਿਲਣਾ, ਤੇ ਫਿਰ ਆਪਣੇ ਨਿਆਂ ਆਪ ਕਰਨੇ ਪੈਣੇ ਨੇ, ਤੇ ਫਿਰ ਇਹੀ ਨਤੀਜਾ ਹੋਣਾ ਜੀ। ਖਾਲਸਾ ਜੀ, ਕਿਉਂ ਲੱਗਦਾ 400 ਤੋਂ ਵੱਧ ਬੇਅਦਬੀਆਂ ਹੋਈਆਂ ਨੇ, ਉਸ ਵਾਰ ਨਿਆਂ ਨਹੀਂ ਕਿਤੇ ਮਿਲਿਆ, ਇੱਕ ਰੋਸ ਕਹਿ ਸਕਦੇ ਹਾਂ ਇਸ ਨੂੰ, ਜਾਂ ਇੱਕ ਹੋਰ ਵੀ ਸਵਾਲ ਪੈਦਾ ਹੋ ਰਿਹਾ ਜੋ ਇਸ ਸਮੇਂ ਚੀਜ਼ਾਂ ਚੱਲ ਰਹੀਆਂ ਨੇ, ਚੋਣਾਂ ਦੇ ਨੇੜੇ ਹੀ ਕਿਉਂ, ਚੋਣਾਂ ਦੇ ਨੇੜੇ ਹੀ ਜਾ ਕੇ ਚੀਜ਼ਾਂ ਕਿਉਂ ਵਾਪਰਦੀਆਂ ਨੇ? ਤਾਂ ਉਸ ਤੋਂ ਬਾਅਦ ਪਹਿਲਾਂ ਵੀ ਆਪਾਂ ਦੇਖਿਆ ਸੀ ਬੇਅਦਬੀ ਹੋਈ, ਇੱਕ ਰੋਸ ਹੈਗਾ ਸੀ, ਮੋਰਚੇ ਵੀ ਲੱਗੇ ਨੇ, ਧਰਨੇ ਵੀ ਲੱਗੇ ਨੇ, ਇਨਸਾਫ਼ ਨਹੀਂ ਮਿਲਿਆ। ਉਹ ਸਭ ਤੋਂ ਅਹਿਮ ਸਵਾਲ ਹੈ ਕਿ ਚੋਣਾਂ ਦੇ ਨੇੜੇ ਹੀ ਜਾ ਕੇ ਕਿਉਂ ਹੁੰਦਾ? ਨਹੀਂ, ਪਹਿਲਾਂ ਕੋਈ ਚੋਣਾਂ ਦੇ ਨੇੜੇ ਨਹੀਂ ਹੋਈਆਂ, ਜਿਹੜੇ ਬੇਅਦਬੀਆਂ ਪਹਿਲਾਂ ਹੋਈਆਂ ਨੇ ਉਹ ਕੋਈ ਜ਼ਰੂਰੀ ਨਹੀਂ ਕਿ ਚੋਣਾਂ ਦੇ ਨੇੜੇ ਹੋਈਆਂ ਨੇ। ਇਹਨੂੰ ਆਪਾਂ ਜੋੜ ਸਕਦੇ ਹਾਂ ਵੀ ਚੋਣਾਂ ਦੇ ਨੇੜੇ ਹੋਈਆਂ, ਕੁਝ ਪਹਿਲਾਂ ਹਾਲਾਤ ਇਹੋ ਜਿਹੇ ਸਨ ਜਿਨ੍ਹਾਂ ਦੇ ਵਿੱਚ ਕੁਝ ਲੋਕਾਂ 'ਤੇ ਸ਼ੱਕ ਕੀਤਾ ਜਾ ਸਕਦਾ ਵੀ ਉਹਨਾਂ ਨੇ ਧਿਆਨ ਦੂਜੇ ਪਾਸੇ ਲਾਉਣ ਲਈ ਬੇਅਦਬੀਆਂ ਕਰਾਈਆਂ, ਪੋਲੀਟੀਕਲ ਉਹਦੇ ਪਿੱਛੇ ਵੀ ਗੇਮ ਜਿਹੜੀ ਹੈ ਬੇਸ਼ੱਕ ਜਿਹੜੀ ਹੈ ਉਹ ਹੋਏਗੀ ਜ਼ਰੂਰ, ਉਹਦੇ ਵਿੱਚ ਕੋਈ ਸ਼ੱਕ ਨਹੀਂ। ਤੁਹਾਨੂੰ ਲੱਗਦਾ ਵੀ ਇਸ ਬੇਅਦਬੀ ਜਿਹੜੀ ਹੈ ਅੱਜ ਦੀ ਜਿਹੜੀ ਹੈ ਇਹਨੂੰ ਮੈਂ ਜਿੰਨਾ ਚਿਰ ਕੋਈ ਸਾਹਮਣੇ ਆ ਨਾ ਜਾਵੇ ਕੌਣ ਸੀ, ਕਿਵੇਂ ਆਇਆ, ਕੀ ਉਹਦੀ ਮਨਸ਼ਾ ਸੀ, ਤੇ ਉਹਨਾਂ ਚਿਰ ਨਹੀਂ ਕਿਹਾ ਜਾ ਸਕਦਾ ਕਿ ਇਹ ਇਲੈਕਸ਼ਨ ਨਾਲ ਇਹਦਾ ਕੋਈ ਸੰਬੰਧ ਹੈ। ਲੇਕਿਨ ਇੱਕ ਗੱਲ ਤਾਂ ਬੜੀ ਸਿੱਧੀ ਜਿਹੀ ਹੈ, ਜੰਗਲਾ ਟੱਪ ਕੇ ਜਿਸ ਦੇ ਅੰਦਰ ਆ ਗਿਆ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨਾ ਚਾਹੁੰਦਾ ਸੀ, ਔਰ ਉਹਨੇ ਕਿਰਪਾਨ ਚੁੱਕ ਲਈ, ਔਰ ਨਤੀਜਾ ਜਿਹੜਾ ਉਹ ਸਾਹਮਣੇ ਜੋ ਆਇਆ, ਜੋ ਉਹਨੂੰ ਸੰਗਤ ਨੇ ਮਾਰ ਦਿੱਤਾ, ਉਹ ਸੁਭਾਵਿਕ ਸੀ। ਉਹ ਤਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਸ਼ਾਇਦ ਕੋਈ ਆਪਣੇ ਘਰ ਦੇ ਕਿਸੇ ਜੀ ਦੀ ਬੇਅਦਬੀ ਤਾਂ ਬਰਦਾਸ਼ਤ ਕਰ ਲਵੇ, ਸਿੱਖ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਹੀਂ ਬਰਦਾਸ਼ਤ ਕਰ ਸਕਦਾ, ਤੇ ਉਹਦਾ ਨਤੀਜਾ ਇਹੀ ਹੋਣਾ ਸੀ। ਖਾਲਸਾ ਜੀ, ਲੱਗਦਾ ਉਸ ਵਿਅਕਤੀ ਨੂੰ ਪਕੜ ਕੇ ਰੱਖਦੇ ਤਾਂ ਪਤਾ ਲੱਗ ਜਾਂਦਾ ਕਿਸੇ ਦੇ ਕਹਿਣ ਤੇ ਕੀਤੀ ਉਹਨੇ ਜਾਂ ਕਿਸੇ ਦੇ ਕਹਿਣ ਤੇ ਉੱਥੇ ਆਇਆ, ਜੇ ਉਹ ਜਿਉਂਦਾ ਹੁੰਦਾ ਤਾਂ। ਦੇਖੋ ਇਹ ਗੱਲਾਂ ਸਾਰੀਆਂ ਠੀਕ ਨੇ, ਪਰ ਜਿਸ ਵੇਲੇ ਸਿੱਖ ਭਾਵਨਾਵਾਂ ਭੜਕੀਆਂ ਹੋਣ ਨਾ, ਉਸ ਵੇਲੇ ਇਹ ਗੱਲਾਂ ਨਹੀਂ ਸਾਹਮਣੇ ਸੋਚੀਆਂ ਜਾਂਦੀਆਂ। ਉਸ ਵੇਲੇ ਸਭ ਤੋਂ ਵੱਡੀ ਜਿਹੜੀ ਗੱਲ ਹੈ, ਜਿਸ ਵੇਲੇ ਇਹ ਪਤਾ ਹੈ ਕਿ ਬਾਅਦ 'ਚ ਨਿਆਂ ਨਹੀਂ ਮਿਲਦਾ, ਪੁੱਛ ਗਿੱਛ ਲਈ ਰੱਖਿਆ ਜਾਂਦਾ, ਨਿਆਂ ਤਾਂ ਫਿਰ ਨਹੀਂ ਸੀ ਮਿਲਣਾ, ਫਿਰ ਕਿ ਜਿਸ ਵੇਲੇ ਪੁਲਿਸ ਦੇ ਹਵਾਲੇ ਕਰ ਦਿੰਦੇ ਤਾਂ ਕੀ ਯਕੀਨ ਦੀ ਗੱਲ ਸੀ ਕਿ ਪੁਲਿਸ ਨੇ ਜਿਹੜਾ ਸੱਚ ਦੱਸ ਦੇਣਾ ਸੀ ਕਿ ਕੌਣ ਸੀ, ਕਿੱਥੋਂ ਆਇਆ, ਔਰ ਕੋਈ ਨਿਆਂ ਮਿਲਣਾ ਸੀ। ਫਿਰ ਜਿਸ ਵੇਲੇ ਸਿੱਖਾਂ ਨੇ ਇੰਨੇ ਸਾਲ ਬਰਦਾਸ਼ਤ ਕੀਤਾ, ਇੰਨੇ ਸਾਲਾਂ ਦਾ ਰੋਸ ਜਿਹੜਾ ਉਹ ਪ੍ਰਗਟ ਹੋਇਆ। ਖਾਲਸਾ ਜੀ, ਜਿਸ ਤਰੀਕੇ ਨਾਲ ਹੁਣ ਇਸ ਆਪਾਂ ਸਿੰਘੂ ਮੋਰਚੇ ਦੀ ਘਟਨਾ ਲੈ ਲਈਏ, ਉਸ ਸਮੇਂ ਵੀ ਮੈਨੂੰ ਯਾਦ ਹੈ ਜਦੋਂ ਆਪਾਂ ਇੰਟਰਵਿਊ ਕੀਤਾ ਸੀ, ਤੁਸੀਂ ਕਿਹਾ ਸੀ ਕਿ ਸ਼ਾਇਦ ਵਿਅਕਤੀ ਨੂੰ ਪਕੜਦੇ ਤਾਂ ਕੁਛ ਨਿਕਲ ਸਕਦਾ ਸੀ, ਤਾਂ ਇਸ ਤਰੀਕੇ ਨਾਲ ਜੇ ਸੋਧਾ ਲੱਗ ਗਿਆ ਤਾਂ ਠੀਕ, ਇੱਕ ਭਾਵਨਾਵਾਂ ਦੇ ਤਹਿਤ ਉਹ ਜੋ ਸਿੱਖਾਂ ਨੇ ਕੀਤਾ, ਸਿੰਘਾਂ ਨੇ ਕੀਤਾ, ਪਰ ਲੱਗਦਾ ਸੀ ਜੇ ਹੋਰ ਅੱਗੇ ਇਹਦੀ ਛਾਣਬੀਨ ਹੁੰਦੀ, ਜੇ SGPC ਵਾਲੇ ਹੋਰ ਛਾਣਬੀਨ ਕਰਦੇ ਤਾਂ ਥੋੜ੍ਹਾ ਅੱਗੇ ਹੋਰ ਪਤਾ ਲੱਗ ਜਾਂਦਾ ਜਾ ਕੇ ਵੀ ਕਿਹਨੇ ਭੇਜਿਆ, ਕਿਉਂ ਭੇਜਿਆ, ਕਿਸ ਲਈ ਭੇਜਿਆ। ਜਿਹੜਾ ਕਿਸਾਨ ਮੋਰਚੇ ਵਾਲਾ ਕੇਸ ਸੀ ਜਿੱਥੇ ਨਿਹੰਗ ਸਿੰਘਾਂ ਨੇ ਮਾਰਿਆ, ਇੱਕ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਹੀਂ ਸੀ ਹੋਈ, ਦੂਸਰਾ ਇੱਕ ਗੱਲ ਬੜੀ ਸਿੱਧੀ ਸੀ ਵੀ ਸਰਕਾਰ ਤਰ੍ਹਾਂ ਤਰ੍ਹਾਂ ਦੀਆਂ ਸਾਜ਼ਿਸ਼ਾਂ ਘੜ ਰਹੀ ਸੀ ਜਿਹਦੇ ਨਾਲ ਕਿਸਾਨ ਮੋਰਚਾ ਖਤਮ ਕੀਤਾ ਜਾ ਸਕੇ, ਕਿਸਾਨ ਮੋਰਚੇ ਨੂੰ ਬਦਨਾਮ ਕੀਤਾ ਜਾ ਸਕੇ। ਉੱਥੇ ਦੇ ਹਾਲਾਤ ਬਿਲਕੁਲ ਡਿਫਰੈਂਟ ਸਨ, ਇੱਥੇ ਕੋਈ ਮੋਰਚਾ ਨਹੀਂ ਲੱਗਾ ਹੋਇਆ, ਇੱਥੇ ਜੋ ਵੀ ਸਾਜ਼ਿਸ਼, ਅਗਰ ਕੋਈ ਉਹਦੇ ਪਿੱਛੇ ਸਾਜ਼ਿਸ਼ ਹੈ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਦੀ ਸਾਜ਼ਿਸ਼ ਹੈ, ਔਰ ਇਹਦਾ ਨਤੀਜਾ ਇਹੀ ਹੋਣਾ ਸੀ। ਜਿਸ ਤਰ੍ਹਾਂ ਹੁਣ ਉੱਥੇ UP ਦੇ ਵਿੱਚ ਜਿਹੜਾ ਕਿਸਾਨਾਂ ਦੇ ਉੱਤੇ ਗੱਡੀ ਚੜਾਈ ਗਈ, ਕਿਸਾਨ ਮੋਰਚਾ ਪੂਰਾ ਸ਼ਾਂਤ ਰਿਹਾ, ਲੇਕਿਨ ਜਿਸ ਵੇਲੇ ਕਿਸਾਨਾਂ ਉੱਤੇ ਗੱਡੀ ਚੜਾਈ ਗਈ, ਉਹਨਾਂ ਨੂੰ ਮਾਰ ਦਿੱਤਾ ਗਿਆ,
ਤੇ ਉਹਨਾਂ ਭਾਵਨਾਵਾਂ ਦੇ ਵਿੱਚੋਂ ਤਿੰਨ ਬੰਦੇ ਜਿਹੜੇ ਨੇ ਉਸ ਗੱਡੀ ਨੂੰ ਦੇ ਵਿੱਚ ਜਿਹੜੇ ਸਨ ਜਿਨ੍ਹਾਂ ਨੇ ਗੱਡੀ ਚੜਾਈ ਉਹਨਾਂ ਨੂੰ ਮਾਰ ਦਿੱਤਾ ਗਿਆ ਉਹ ਕੁਦਰਤੀ ਸੀ ਸੁਭਾਵਿਕ ਸੀ ਇਹ ਜਿਸ ਵੇਲੇ ਇੰਸਟੈਂਟ ਰਿਐਕਸ਼ਨ ਜਿਹੜਾ ਉਹ ਇੰਜ ਹੀ ਹੁੰਦਾ ਜਿਸ ਵੇਲੇ ਇਹ ਹੌਸਲਾ ਸੀ ਕਿ ਅਸੀਂ ਜੋ ਮਰਜ਼ੀ ਕਰ ਲਈਏ ਚਾਰ ਦਿਨ ਜੇ ਜੇਲ੍ਹ ਕੱਟ ਲਾਂਗੇ ਤੇ ਉਹਦੇ ਬਾਅਦ ਛੁੱਟ ਜਾਂਗੇ ਤੇ ਬੇਅਦਬੀਆਂ ਵੱਧ ਰਹੀਆਂ ਸੀ ਜਿਸ ਵੇਲੇ ਉਹਨੂੰ ਪਤਾ ਲੱਗ ਗਿਆ ਵੀ ਸੋਧਾ ਲੱਗਣਾ ਸ਼ੁਰੂ ਹੋ ਗਿਆ ਤੇ ਉਹਦਾ ਸੁਭਾਵਿਕ ਫਰਕ ਪਏਗਾ ਖਾਲਸਾ ਹੀ ਲੱਗਦਾ ਕੋਈ ਚੋਣਾਂ ਦੇ ਨੇੜੇ ਕੋਈ ਇਸ ਤਰੀਕੇ ਨਾਲ ਕਰਵਾ ਸਕਦਾ ਜਾਂ ਲੱਗਦਾ ਵੀ ਕੋਈ ਸਾਜਿਸ਼ ਹੋ ਸਕਦੀ ਹੈ ਜਾਂ ਇਸ ਗੱਲ ਨੂੰ ਤੇ ਰੋਕਿਆ ਨਹੀਂ ਜਾ ਸਕਦਾ ਪਿੱਛੇ ਸਾਜਿਸ਼ ਤਾਂ ਜ਼ਰੂਰ ਹੋ ਸਕਦੀ ਹੈ ਉਹ ਹੁਣ ਕੰਮ ਜਿਹੜਾ ਸਰਕਾਰ ਦਾ ਪੁਲਿਸ ਦਾ ਇਨਵੈਸਟੀਗੇਟਿੰਗ ਏਜੰਸੀਆਂ ਦਾ ਉਹ ਲੱਭਣ ਕੇ ਕੀ ਸਾਜਿਸ਼ ਸੀ ਖਾਲਸਾ ਹੀ ਲੱਗਦਾ ਜ਼ਰੂਰ ਪਤਾ ਲੱਗਣਾ ਚਾਹੀਦਾ ਖਾਲਸਾ ਹੀ ਲੱਗਦਾ ਹੁਣ ਜਿਸ ਤਰੀਕੇ ਨਾਲ ਸੌਦਾ ਲਾ ਦਿੱਤਾ ਗਿਆ ਸ਼ਖਸ ਦਾ ਉੱਥੇ ਕਿਹਾ ਜਾ ਰਿਹਾ ਜਿੰਨੀ ਕੁ ਜਾਣਕਾਰੀ ਪ੍ਰਾਪਤ ਹੋ ਰਹੀ ਹੈ ਅਸੀਂ ਪੁਸ਼ਟੀ ਤਾਂ ਨਹੀਂ ਕਰਦੇ ਪਰ ਕਿਤੇ ਨਾ ਕਿਤੇ ਜ਼ਿਕਰ ਇਹ ਵੀ ਹੋ ਰਿਹਾ ਕਿ ਇਹ ਸ਼ਖਸ ਯੂਪੀ ਤੋਂ ਸੀ ਇਹੀ ਖਬਰ ਮਿਲ ਰਹੀ ਹੈ ਕਿ ਯੂਪੀ ਤੋਂ ਸੀ ਪਰ ਇਹ ਤਾਂ ਹੁਣ ਸਾਰੀ ਪੜਤਾਲ ਤੋਂ ਪਤਾ ਲੱਗੇਗਾ ਕਿਉਂਕਿ ਉਹਦੇ ਕੋਲੋਂ ਕੋਈ ਆਈਡੈਂਟੀਫਿਕੇਸ਼ਨ ਦਾ ਕਾਰਡ ਤਾਂ ਮਿਲਿਆ ਨਹੀਂ ਜਿਸਦੇ ਨਾਲ ਉਹਦੀ ਆਈਡੈਂਟੀਫਿਕੇਸ਼ਨ ਹੋ ਸਕੇ ਕੋਈ ਇਹੋ ਜਿਹੀ ਚੀਜ਼ ਮਿਲੀ ਨਹੀਂ ਕਿਸ ਤਰੀਕੇ ਨਾਲ ਚੀਜ਼ਾਂ ਬੰਦ ਹੋ ਸਕਦੀਆਂ ਨੇ ਵਿਜੇ ਸਿੰਘ ਜੀ ਐਕਟ ਲਿਆਉਣ ਦੀ ਲੋੜ ਨਹੀਂ ਐਕਟ ਪਹਿਲਾਂ ਹੀ ਬੜੇ ਸਟਰੋਂਗ ਨੇ ਉਹਨਾਂ 'ਤੇ ਅਮਲ ਕਰਨ ਦੀ ਲੋੜ ਹੈ ਅਸਲ ਗੱਲ ਹੈ ਕਿ ਉਹਨਾਂ 'ਤੇ ਅਮਲ ਨਹੀਂ ਕੀਤਾ ਜਾ ਰਿਹਾ ਕਾਨੂੰਨ ਦੇ ਮੁਤਾਬਕ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਸਹੀ ਪੜਤਾਲ ਨਹੀਂ ਹੋ ਰਹੀ ਜੇ ਪੜਤਾਲ ਹੁੰਦੀ ਹੈ ਤਾਂ ਉਹਦੀ ਰਿਪੋਰਟ ਸਾਹਮਣੇ ਨਹੀਂ ਆਉਂਦੀ ਜੇ ਰਿਪੋਰਟ ਸਾਹਮਣੇ ਆਉਂਦੀ ਹੈ ਤਾਂ ਉਦੋਂ 'ਤੇ ਐਕਸ਼ਨ ਕੋਈ ਨਹੀਂ ਹੁੰਦਾ ਕਾਨੂੰਨ ਜਿੰਨੇ ਮਰਜ਼ੀ ਬਣਾਈ ਜਾਓ ਜੇ ਉਹਨਾਂ ਨੂੰ ਲਾਗੂ ਹੀ ਨਹੀਂ ਕਰਨਾ ਉਹਨਾਂ ਦੇ ਉੱਤੇ ਅਮਲ ਨਹੀਂ ਹੋਣਾ ਜੇ ਇਨਕੁਆਇਰੀ ਕਰਨ ਵਾਲੇ ਇਨਵੈਸਟੀਗੇਸ਼ਨ ਕਰਨ ਵਾਲੇ ਬੇਈਮਾਨ ਨੇ ਜਾਂ ਉਹਨਾਂ ਦੇ ਪਿੱਛੇ ਸਰਕਾਰਾਂ ਖੜੀਆਂ ਨੇ ਜਿਹੜੀਆਂ ਉਹਨਾਂ ਨੂੰ ਸੱਚ ਪ੍ਰਗਟ ਨਹੀਂ ਕਰਨ ਦਿੰਦੀਆਂ ਤੇ ਫਿਰ ਉਹਦਾ ਕਾਨੂੰਨ ਬਣਾਉਣ ਨਾਲ ਕੀ ਫਰਕ ਪੈ ਜਾਏਗਾ ਖਾਲਸੇ ਬੋਲ ਮੇਰੇ ਬਾਤ ਹਾਂਜੀ ਖਾਲਸੇ ਗੱਲ ਰੱਖੋ ਆਪਣੀ ਕਾਨੂੰਨ ਤਾਂ ਪਹਿਲਾਂ ਹੀ ਜਿਹੜੇ ਨੇ ਉਹ ਸਾਰਥਕ ਨੇ ਕਾਨੂੰਨ ਅਗਰ ਇਨਵੈਸਟੀਗੇਸ਼ਨ ਪ੍ਰੋਪਰ ਕਰਕੇ ਸਹੀ ਬੰਦੇ ਜਿਹੜੇ ਨੇ ਸਾਹਮਣੇ ਲਿਆਉਂਦੇ ਜਾਣ ਔਰ ਉਹਨਾਂ 'ਤੇ ਕਾਨੂੰਨੀ ਕਾਰਵਾਈ ਹੋਵੇ ਉਹਦੇ ਨਾਲ ਸਿੱਖ ਭਾਵਨਾਵਾਂ ਤਾਂ ਸ਼ਾਂਤ ਹੋਣ ਉਹਦੇ ਵਿੱਚ ਕੋਈ ਸ਼ੱਕ ਨਹੀਂ ਇਹਨਾਂ ਕਾਰਵਾਈਆਂ ਨੂੰ ਵੀ ਠੱਲ ਪੈਂਦੀ ਲੇਕਿਨ ਉਹ ਕਿਉਂਕਿ ਨਹੀਂ ਕੀਤਾ ਗਿਆ ਕੋਈ ਸਜ਼ਾ ਨਹੀਂ ਮਿਲੀਆਂ ਕਿਸੇ ਨੂੰ ਉਹਦੇ ਨਾਲ ਹੌਂਸਲੇ ਵੱਧਦੇ ਗਏ ਹੌਂਸਲੇ ਵੱਧਦੇ ਵੱਧਦੇ ਇੱਥੋਂ ਤੱਕ ਗੱਲ ਪਹੁੰਚੀ ਕਿਆ ਦਰਬਾਰ ਸਾਹਿਬ ਦੇ ਅੰਦਰ ਇਹ ਕੋਸ਼ਿਸ਼ ਕੋਈ ਕੋਸ਼ਿਸ਼ ਜਿਹੜੀ ਹੈ ਹੋਈ ਹੈ ਖਾਲਸਾ ਜੀ ਜੋ ਕੀਤਾ ਗਿਆ ਜੋ ਸੌਦਾ ਲੱਗਿਆ ਤੁਸੀਂ ਮੰਨਦੇ ਹੋ ਬਿਲਕੁਲ ਸਹੀ ਹੈ ਦੇਖੋ ਸਹੀ ਗਲਤ ਦਾ ਸਵਾਲ ਨਹੀਂ ਇੱਥੇ ਇੱਥੇ ਤਾਂ ਸਵਾਲ ਇਹ ਹੈ ਵੀ ਸਿੱਖ ਭਾਵਨਾਵਾਂ ਜਿਸ ਵੇਲੇ ਸਾਹਮਣੇ ਵੇਖਦੇ ਨੇ ਸਾਡੇ ਗੁਰੂ ਦੀ ਬੇਅਦਬੀ ਹੋ ਰਹੀ ਹੈ ਤੇ ਹੁਣ ਉਹ ਸੁਭਾਵਕ ਸੀ ਬਿਲਕੁਲ ਸਹੀ ਹੈ ਤਾਂ ਉਮੀਦ ਕਰਦੇ ਹੋ ਆਉਣ ਵਾਲੇ ਸਮੇਂ ਵਿੱਚ ਜਿਸ ਤਰੀਕੇ ਨਾਲ ਜੇ ਪਹਿਲਾਂ ਕੇਸ ਜੋ ਹੋਏ ਬੇਅਦਬੀ ਨੂੰ ਲੈ ਕੇ ਉਸ ਵਕਤ ਇਨਸਾਫ ਨਹੀਂ ਮਿਲਿਆ ਉਮੀਦ ਕੀਤੀ ਜਾ ਸਕਦੀ ਹੈ ਇਸ ਉੱਪਰ ਸਹੀ ਜਾਂਚ ਹੋ ਕੇ ਸਹੀ ਨਤੀਜਾ ਨਿਕਲੂਗਾ ਅਸੀਂ ਤੇ ਆਸ ਹੀ ਕਰ ਸਕਦੇ ਹਾਂ ਜੀ ਲੇਕਿਨ ਜਿਵੇਂ ਏਜੰਸੀਆਂ ਵੀ ਬੇਈਮਾਨ ਨੇ ਤੇ ਉਹਨੇ ਪਿੱਛੇ ਬੈਠੀਆਂ ਸਰਕਾਰਾਂ ਵੀ ਬੇਈਮਾਨ ਨੇ ਉਹਦੇ ਬਾਰੇ ਕੋਈ ਗਰੰਟੀ ਨਹੀਂ ਕੀਤੀ ਜਾ ਸਕਦੀ ਕਪਤਾਨ ਸਾਹਿਬ 5 ਸਾਲ ਰਾਜ ਕਰ ਗਏ 5 ਸਾਲ ਦੇ ਵਿੱਚ ਉਹਨਾਂ ਕੋਲੋਂ ਕੁਝ ਨਹੀਂ ਲੱਭਿਆ ਜਿਹੜੇ ਸਹੁੰ ਚੁੱਕੇ ਆਏ ਸਨ ਜਿਹੜੇ ਸਹੁੰ ਖਾ ਕੇ ਆਏ ਸਨ ਉਹਨਾਂ ਨੇ ਤਕਰੀਬਨ 4.5 ਸਾਲ ਤੇ ਰਾਜ ਕੀਤਾ ਹੀ ਹੈ ਨਾ 4.5 ਸਾਲ 'ਚ ਕੀ ਲੱਭ ਕੇ ਦਿੱਤਾ ਉਹਨਾਂ ਨੇ ਜਾਂ ਉਹਨਾਂ ਦੀਆਂ ਏਜੰਸੀਆਂ ਨੇ ਫਿਰ ਜਿਹੜੀਆਂ ਉਹਨਾਂ ਨੇ SIT ਬਣਾਈਆਂ ਜਾਂ ਹੋਰ ਇਨਵੈਸਟੀਗੇਸ਼ਨ ਏਜੰਸੀ ਬਣਾਈਆਂ ਉਹਨਾਂ ਦੀ ਕਿਹੜੀ ਰਿਪੋਰਟ ਹੈ ਜਿਹੜੀ ਉਹਨਾਂ ਨੇ ਜਾਰੀ ਕੀਤੀ ਖਾਲਸਾ ਜੀ ਉਹਨਾਂ ਦੀ ਸਟੇਟਮੈਂਟ ਵੀ ਆਉਂਦੀ ਉਹ ਕਹਿੰਦੇ ਉਹਨਾਂ ਨੇ ਕਿਹਾ ਵੀ ਹੈਗਾ ਵੀ ਆਪਣਾ ਕੰਮ ਕਰ ਰਿਹਾ ਕਾਨੂੰਨ ਉਸਦੇ ਤਹਿਤ ਹੀ ਕਿਸ ਨੂੰ ਸਜ਼ਾ ਹੋ ਸਕਦੀ ਹੈ ਨਹੀਂ ਕੰਮ ਕਰ ਰਿਹਾ ਪਹਿਲਾਂ ਇਹ ਆਈਡੈਂਟੀਫਾਈ ਹੋ ਗਿਆ ਕਿ ਕਿੰਨੇ ਕਰਾਇਆ ਕੌਣ ਸੀ ਉਹਦੇ ਪਿੱਛੇ ਕਾਨੂੰਨ ਤੇ ਕੰਮ ਤਾਂ ਕਰੇ ਨਾ ਪਹਿਲਾਂ ਇਹ ਆਈਡੈਂਟੀਫਾਈ ਤੇ ਹੋਵੇ ਉਹ ਜਿਹੜੀਆਂ ਰਿਪੋਰਟਾਂ ਆਈਆਂ ਨੇ ਉਹਨਾਂ ਨੂੰ ਜ਼ਾਹਰ ਤਾਂ ਕਰਨ ਜੱਗ ਦੇ ਸਾਹਮਣੇ ਦੱਸਣ ਤੇ ਸਹੀ ਉਹਨਾਂ ਏਜੰਸੀਆਂ ਨੇ ਕੀ ਕੱਢ ਕੇ ਦਿੱਤਾ ਕਿ ਕੌਣ ਦੋਸ਼ੀ ਹੈ ਅੱਜ ਤੱਕ ਤਾਂ ਇਹੀ ਨਹੀਂ ਆਈਡੈਂਟੀਫਾਈ ਕਰਕੇ ਦੱਸਿਆ ਗਿਆ ਸਾਨੂੰ ਕਿ ਦੋਸ਼ੀ ਕੌਣ ਹੈ ਸਾਡਾ ਖਾਲਸਾ ਜੀ ਬਿਲਕੁਲ ਚੋਣਾਂ ਦਾ ਟਾਈਮ ਹੈ ਤੇ ਚੰਨੀ ਜੀ ਨੇ ਆ ਕੇ ਬੜੀ ਤੇਜ਼ੀ ਨਾਲ ਕਾਰਵਾਈ ਕਰਾਉਣੀ ਸ਼ੁਰੂ ਕੀਤੀ ਹੈ ਹੋਰ ਮਹੀਨੇ ਦੀ ਗੱਲ ਹੈ ਉਹਦੇ ਬਾਅਦ ਇਲੈਕਸ਼ਨ ਵਾਲਾ ਕੰਮ ਸ਼ੁਰੂ ਹੋ ਜਾਣਾ ਉਹਦੇ ਬਾਅਦ ਕੀ ਪਤਾ ਕੀ ਹੋਣਾ
ਕਪਤਾਨ ਸਾਹਿਬ ਦੇ 4.5 ਸਾਲ ਰਾਜ ਕਰ ਗਏ, ਗੁਟਕਾ ਚੁੱਕ ਕੇ ਸਹੁੰਆਂ ਖਾ ਗਏ, ਹੁਣ ਉਹਨਾਂ ਭਾਰਤੀ ਜਨਤਾ ਪਾਰਟੀ ਨਾਲ ਜੱਫੀਆਂ ਪਾ ਲਈਆਂ ਨੇ। ਇਹ ਪਤਾ ਲੱਗ ਰਿਹਾ ਵੀ ਕਿਹੋ ਜਿਹਾ ਨਿਆਂ ਦਵਾਉਣਾ ਚਾਹੁੰਦੇ ਸੀ ਉਹਨਾਂ ਦੇ ਅੰਦਰ ਕੀ ਸੀ। ਬਾਦਲਾਂ ਨਾਲ ਸਾਂਝ ਪਾਈ ਹੋਈ ਸੀ, ਉਹਨਾਂ ਨੂੰ ਬਚਾਉਣਾ ਚਾਹੁੰਦੇ ਸਨ, ਹੁਣ ਉਧਰ ਭਾਜਪਾ ਦੇ ਵਿੱਚ ਜਾ ਵੜੇ। ਇਹ ਖਾਲਸਾ ਮੈਂ ਇੱਕ ਸਪਸ਼ਟ ਸਵਾਲ ਹੈ, ਤੁਹਾਨੂੰ ਲੱਗਦਾ ਵੀ ਜੋ ਸਮੇਂ ਦੀ ਸਰਕਾਰ ਹੈ ਜਾਂ ਆਉਣ ਵਾਲੇ ਸਮੇਂ 'ਚ 2022 ਵਿੱਚ ਕੋਈ ਵੀ ਸਰਕਾਰ ਆਊਗੀ ਪੰਜਾਬ 'ਚ, ਇਸ ਮਸਲੇ ਨੂੰ ਗੰਭੀਰਤਾ ਨਾਲ ਲਏਗੀ, ਉਹ ਜੋ ਬੇਅਦਬੀਆਂ ਹੋਈਆਂ ਨੇ ਉਸ 'ਤੇ ਇਨਸਾਫ਼ ਮਿਲੂਗਾ? ਦੇਖੋ ਜੀ, ਇਹ ਤਾਂ ਡਿਪੈਂਡ ਕਰਦਾ ਕਿਹੜੀ ਸਰਕਾਰ ਆਏਗੀ, ਉਹਦਾ ਏਜੰਡਾ ਕੀ ਹੈ। ਇਸ ਵੇਲੇ ਜਿਹੜੀਆਂ ਸਾਹਮਣੇ ਪਾਰਟੀਆਂ ਨੇ ਸਾਡੇ ਸਾਹਮਣੇ, ਉਹ ਸਿਰਫ ਗੱਲਾਂ ਕਰਨ ਵਾਲੀਆਂ ਨੇ, ਉਹਨਾਂ ਦਾ ਕੋਈ ਏਜੰਡਾ ਨਹੀਂ ਹੈ ਇਸ ਬਾਰੇ, ਬੇਅਦਬੀਆਂ ਬਾਰੇ। ਮੈਨੂੰ ਦੱਸੋ ਕਿੱਦਾਂ, ਕਾਂਗਰਸ ਦੀ ਗੱਲ ਕਰੀਏ ਤਾਂ ਪਿਛਲੇ 4-5 ਸਾਲ ਰਾਜ ਕਰ ਲਿਆ ਉਹਨਾਂ ਨੇ, ਕੁਛ ਨਹੀਂ ਕੀਤਾ। ਅਕਾਲੀ ਦਲ ਦੇ ਸਮੇਂ 'ਤੇ ਬੇਅਦਬੀ ਹੋਈ, ਉਹਨਾਂ ਨੇ ਕੁਝ ਨਤੀਜਾ ਨਹੀਂ ਕੱਢ ਕੇ ਦਿੱਤਾ। ਤੀਜੀ ਪਾਰਟੀ ਰਹਿ ਗਈ ਆਮ ਆਦਮੀ ਪਾਰਟੀ, ਉਹ ਗੱਲਾਂ ਕਰ ਰਹੇ ਨੇ ਲੇਕਿਨ ਉਹਨਾਂ ਦਾ ਵੀ ਜਿਹੜਾ ਕ੍ਰਿਮੀਨਲ ਚਿਹਰਾ ਉਹ ਸਾਹਮਣੇ ਨਜ਼ਰ ਆ ਰਿਹਾ। ਹੁਣ ਇਲੈਕਸ਼ਨ ਦੇ ਵਜ੍ਹਾ ਕਰਕੇ ਜੋ ਵੀ ਉਹ ਵਾਅਦੇ ਕਰ ਰਹੇ ਨੇ, ਲੇਕਿਨ ਦਿੱਲੀ ਦੇ ਵਿੱਚ ਜਿਹੋ ਜੇ ਉਹਨਾਂ ਕੀਤਾ ਵੀ ਇੱਕ ਵੀ ਸਿੱਖ ਮਿਨਿਸਟਰ ਨਹੀਂ ਸੀ, ਔਰ ਜਿਸ ਵੇਲੇ ਦਿੱਲੀ ਦੇ ਵਿੱਚ ਉਹ ਦੰਗੇ ਹੋਏ ਮੁਸਲਮਾਨਾਂ ਦੇ ਨਾਲ, ਅਤੇ ਉਹ ਮੁਸਲਮਾਨ MLA ਉਹਦੀ ਬਗੈਰ ਇਨਕੁਆਇਰੀ ਕਰਾਏ ਕਿ ਉਹ ਕਸੂਰਵਾਰ ਹੈ ਕਿ ਨਹੀਂ। ਕੇਜਰੀਵਾਲ ਜੀ ਨੇ ਇੱਕ ਪਲ ਦੇ ਵਿੱਚ ਪ੍ਰੈਸ ਕਾਨਫਰੰਸ ਬੈਠੇ ਕਹਿਤਾ, ਅੱਛਾ ਜੀ ਉਹ ਵੀ ਸੀ, ਲਓ ਜੀ ਕੱਢ ਦਿੱਤਾ, ਕੋਈ ਉਹਦੀ ਇਨਕੁਆਇਰੀ ਨਹੀਂ ਕਰਾਈ ਕਿ ਵਾਕਈ ਉਹ ਕਸੂਰਵਾਰ ਸੀ ਕਿ ਨਹੀਂ। ਕੀ ਤੁਸੀਂ ਕਹੋਗੇ, ਕੀ ਆਸ ਰੱਖੀ ਹੈ?